रोजाना टाइम देख रहे हो तुसीं ते मैं हाँ सुखवीर सिंह। इस वेले दी वड्डी खबर पंजाबी सियासत दे नाल जुड़ी हुई सामने आ रही है कि 2022 दीआं विधानसभा चोणां तों पहलां पंजाबी सियासत दे विच इक वड्डा सियासी धमाका होया है। सूत्रां दे हवाले ते वड्डी खबर निकल के सामने आ रही है कि किसान 2022 दे मैदान चोण जिहड़ा चोण मैदान दे विच उतरणगे जी। हाँ इस वेले दी सब तों वड्डी खबर तुहानूं दस रहे हां सूत्रां दे हवाले तों कि किसान आगू 2022 दे विच चोण लड़न जा रहे ने अते इसदा जिहड़ा ऑफिशियली ऐलान जिहड़ा आउण वाले कुछ समें दे विच जिहड़ा हो सकदा ते नाल ही इक वड्डी खबर होर सूत्रां दे हवाले तों निकल के इह सामने आ रही है कि किसान आगू जिथे चोण लड़नगे उत्थे ही जिहड़ा आम आदमी पार्टी दे नाल गठजोड़ या फिर सीट शेयरिंग दे तरीके दे नाल मिलके आम आदमी पार्टी दे नाल किसान चोण लड़नगे ते 30 तों 35 सीटां दे उपर आम आदमी पार्टी दे नाल किसानां दी जिहड़ी उह सहमति बन गई है। ते इस वेले दी वड्डी खबर तुहानूं दस रहे हां पंजाब दे विच वड्डा सियासी धमाका होया है जिथे बाकी पार्टियां चोणां जित्तण दे लई वख वख तरीके अपना रहियां ने वड्डे वड्डे ऐलान वड्डे वड्डे दावे कर रहियां ने तां उत्थे ही हुण किसानां दे वल्लों इक वड्डा सियासी धमाका कर दित्ता गया। चोण मैदान दे विच उतरन जा रहे ने किसान अते नाल ही जिहड़ा आम आदमी पार्टी दे नाल मिलके किसान जिहड़े चोण लड़नगे। दस दईए कि जदों तों किसानी अंदोलन किसानी मोर्चा फतेह होया उदों तों ही सियासी गलियारियां दे विच चर्चावां ने कि किसान आगू चोण लड़नगे जां नहीं अते चोणां लड़न नूं लै के भी किसान आगूआं दे विच दो धड़े जिहड़े लगातार बने हुए सी। कुछ आगू जिहड़े कह रहे सी असीं चोणां नहीं लड़ांगे तां कईआं दे वल्लों खुल्ह के जिहड़ी इच्छा उह जता दित्ती गई सी कि असीं 2022 दे विच चोण लड़ांगे तां हुण किसानां दे वल्लों जिहड़ा आम आदमी पार्टी दे नाल 30 तों 35 सीटां दे उप्पर जिहड़ा समझौता उह कर लिया गया जो साडे सूत्र कह रहे ने सूत्रां दे हवाले तों तुहानूं खबर दस रहे हां। सब तों वड्डी ते सब तों पहलां इह खबर तुहानूं दस रहे हां कि किसान आगूआं दे नाल आम आदमी पार्टी दी सहमति बण गई है कि आम आदमी पार्टी ते किसान 2022 दे विच मिल के जिहड़ी चोण लड़नगे ते जिहड़ा चोणां जित्तण दी पंजाब दे विच सरकार बनाउण दी कोशिश करनगे। तां सब तों वड्डी खबर तुहानूं दस रही हां इस वेले दी सब तों वड्डी ते अहम खबर कि आम आदमी पार्टी अते किसानां दे विचकार 30 तों 35 सीटां दे उप्पर जिहड़ा उह समझौता होया 2022 दीआं चोणां लै के सूत्रां दे हवाले तों इह खबर तुहानूं दस रही हां। दस दईए कि लगातार इह चर्चावां सन सियासी गलियारियां दे विच कि किसान आगू 2022 दे विच चोण लड़नगे अते इह दस्सिया जा रहा सी कि अज जिहड़ा किसान आगू चोण लड़न दा ऐलान करनगे अते नाल ही तुहानूं इक वड्डी खबर इह वी दस रहे हां कि आम आदमी पार्टी दे नाल मिल के किसान चोण लड़नगे अते 30 तों 35 सीटां दे उप्पर जिहड़ा समझौता किसानां अते आम आदमी पार्टी दे विचकार होया तां खैर हुण देखणा होवेगा कि जेकर वाकई ही इह खबर सच हुंदी है कि आम आदमी पार्टी अते किसान मिल के चोण लड़नगे तां की लोक पंजाब दे लोक इस गठजोड़ दा इस समझौते नूं साथ दे के 2022 दे विच इहनां नूं सरकार बणाउंदे ने जां नहीं। तां नाल इहनूं देखणा इह वी होवेगा कि जे हुण आम आदमी पार्टी अते किसानां दे विचकार जेकर सहमति बन गई है तां किहड़े किहड़े किसान आगू चोण मैदान दे विच उतरदे ने क्योंकि चोणां लड़न नूं लै के भी किसानां दे विचकार लगातार दो धड़े बने हुए सी। कुछ आगू किसान आगू कह रहे सन कि असीं चोणां लड़ांगे अते कुछ दे वल्लों सीधे तौर ते जिहड़ा चोणां लड़न तों किनारा उह कीता होया सी। तां हुण देखणा होगा कि किहड़े किहड़े किसान आगू चोण मैदान दे विच उतरदे ने अते आम आदमी पार्टी दे नाल मिल के चोण लड़दे ने। दस दईए कि इस वेले दी सब तों वड्डी खबर तुहानूं दस रहे हां सब तों वड्डी ते सब तों पहलां कि आम आदमी पार्टी अते किसानां दे विचकार समझौता होया। सूत्रां दे हवाले तों इह वड्डी खबर आ रही है कि 2022 दीआं चोणां दे लई आम आदमी पार्टी ਅਤੇ ਕਿਸਾਨ ਜਿਹੜੇ ਆ ਕਿਸਾਨ ਆਗੂ ਨੇ ਮਿਲ ਕੇ ਚੋਣ ਲੜਨਗੇ ਅਤੇ ਦੋਨਾਂ ਦੇ ਵਿਚਕਾਰ 30 ਤੋਂ 35 ਸੀਟਾਂ ਦੇ ਉੱਪਰ ਜਿਹੜਾ ਸਮਝੌਤਾ ਹੋਇਆ 30 ਤੋਂ 35 ਸੀਟਾਂ ਦੇ ਉੱਪਰ ਕਿਸਾਨ ਆਗੂ ਚੋਣ ਲੜਨਗੇ ਅਤੇ ਬਾਕੀ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਚੋਣ ਲੜਨਗੇ। ਤਾਂ ਦੇਖਣਾ ਹੋਇਆ ਕਿ ਜੇਕਰ ਵਾਕਈ ਹੀ ਕਿਸਾਨ ਆਗੂ ਅਤੇ ਆਮ ਆਦਮੀ ਪਾਰਟੀ ਮਿਲ ਕੇ ਚੋਣ ਲੜਦੇ ਆ ਤਾਂ ਕੀ ਸੱਤਾ ਤੱਕ ਇਹ ਗੱਠਜੋੜ ਇਹ ਸਮਝੌਤਾ ਇਹਨਾਂ ਦਾ ਜਾ ਸਕਦਾ ਕੀ ਇਹ ਮਿਲ ਕੇ ਜੇਕਰ ਚੋਣ ਲੜਦੇ ਨੇ ਤਾਂ ਕੀ ਪੰਜਾਬ ਦੇ ਵਿੱਚ ਸਰਕਾਰ ਬਣਾ ਸਕਣਗੇ ਜਾਂ ਨਹੀਂ ਤਾਂ ਦੇਖਣਾ ਹੋਵੇਗਾ। ਪਰ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਸੂਤਰਾਂ ਦੇ ਹਵਾਲੇ ਤੋਂ ਕਿ ਆਮ ਆਦਮੀ ਪਾਰਟੀ ਅਤੇ ਕਿਸਾਨਾਂ ਦੇ ਵਿਚਕਾਰ 30 ਤੋਂ 35 ਸੀਟਾਂ ਦੇ ਉੱਪਰ ਸਮਝੌਤਾ ਹੋਇਆ ਤੇ ਕਿਸੇ ਵੀ ਵੇਲੇ ਇਸਦਾ ਜਿਹੜਾ ਆਫੀਸ਼ੀਅਲੀ ਐਲਾਨ ਹੋ ਸਕਦਾ ਹੈ ਕਿ ਕਿਸਾਨ ਆਗੂ ਖੁਦ ਇਸ ਦੀ ਜਾਣਕਾਰੀ ਦੇਣਗੇ ਕਿ ਅਸੀਂ ਚੋਣਾਂ ਲੜਨ ਜਾ ਰਹੇ ਹਾਂ ਅਤੇ ਆਮ ਆਦਮੀ ਪਾਰਟੀ ਦੇ ਨਾਲ ਸਮਝੌਤੇ ਨੂੰ ਲੈ ਕੇ ਵੀ ਉਹਨਾਂ ਦੇ ਵੱਲੋਂ ਕਿਸੇ ਵੀ ਵੇਲੇ ਐਲਾਨ ਕੀਤਾ ਜਾ ਸਕਦਾ ਹੈ। ਤਾਂ ਵੱਡਾ ਸਿਆਸੀ ਧਮਾਕਾ ਪੰਜਾਬ ਦੇ ਵਿੱਚ ਕਰ ਦਿੱਤਾ ਗਿਆ। ਕਿਸਾਨਾਂ ਦੇ ਵੱਲੋਂ ਚੋਣ ਲੜਨ ਜਾ ਰਹੇ ਨੇ ਕਿਸਾਨ ਆਗੂ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ 30 ਤੋਂ 35 ਸੀਟਾਂ ਦੇ ਉੱਪਰ ਜਿਹੜਾ ਕਿਸਾਨ ਆਗੂ ਅਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਸਮਝੌਤਾ ਹੋਇਆ। ਸੂਤਰਾਂ ਦੇ ਹਵਾਲੇ ਤੋਂ ਵੱਡੀ ਤੇ ਅਹਿਮ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ ਕਿ ਆਮ ਆਦਮੀ ਪਾਰਟੀ ਅਤੇ ਕਿਸਾਨਾਂ ਦੇ ਵਿਚਕਾਰ 2022 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਮਝੌਤਾ ਹੋਇਆ। 30 ਤੋਂ 35 ਸੀਟਾਂ
ਦੇ ਉੱਪਰ ਜਿਹੜਾ ਆਮ ਆਦਮੀ ਪਾਰਟੀ ਜਿਹੜੇ ਕਿਸਾਨਾਂ ਨੂੰ ਦੇ ਸਕਦੇ ਜਿੱਥੇ ਕਿ ਕਿਸਾਨ ਆਗੂਆਂ ਦੀ ਉਮੀਦਵਾਰ ਚੋਣ ਲੜਨਗੇ ਤੇ ਬਾਕੀ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਰਨਗੇ ਤੇ 2022 ਦੇ ਵਿੱਚ ਮਿਲ ਕੇ ਸਰਕਾਰ ਬਣਾਉਣ ਦੀ ਕੋਸ਼ਿਸ਼ ਇਹਨਾਂ ਦੇ ਵੱਲੋਂ ਕੀਤੀ ਜਾ ਸਕਦੀ ਹੈ। ਤਾਂ ਨਾਲ ਹੀ ਨਾਲ ਦੇਖਣਾ ਇਹ ਵੀ ਹੋਵੇਗਾ ਕਿ ਜਿਹੜਾ ਕਿਸਾਨ ਆਗੂ ਅਤੇ ਜਿਹੜਾ ਆਮ ਆਦਮੀ ਪਾਰਟੀ ਦੇ ਵਿਚਕਾਰ ਸਮਝੌਤਾ ਹੋਇਆ ਇਸ ਦੇ ਨਾਲ ਬਾਕੀ ਪਾਰਟੀਆਂ ਨੂੰ ਕਿੰਨਾ ਕੁ ਇਹਨਾਂ ਦੀ ਕਿੰਨਾ ਕੁ ਇਸ ਦੇ ਨਾਲ ਪ੍ਰਭਾਵ ਪੈਂਦਾ ਕਿ ਉਹਨਾਂ ਦਾ ਵੋਟ ਬੈਂਕ ਜਿਹੜਾ ਇਸ ਦੇ ਨਾਲ ਟੁੱਟੇਗਾ, ਕਿਉਂਕਿ ਪੰਜਾਬ ਦੇ ਲੋਕ ਵੀ ਲਗਾਤਾਰ ਇਹ ਗੁਹਾਰ ਲਗਾ ਰਹੇ ਸਨ ਕਿ ਕਿਸਾਨ ਆਗੂਆਂ ਨੂੰ ਚੋਣਾਂ ਲੜ ਲੈਣੀਆਂ ਚਾਹੀਦੀਆਂ ਨੇ। ਤੇ ਤਾਂ ਦੇਖਣਾ ਹੋਵੇਗਾ ਕਿ ਹੁਣ ਬਾਕੀ ਪਾਰਟੀਆਂ ਦਾ ਇਸ ਦੇ ਉੱਪਰ ਕੀ ਪ੍ਰਤੀਕਰਮ ਸਾਹਮਣੇ ਆਉਂਦਾ। ਜਦੋਂ ਤੱਕ ਇਸਦਾ ਪੁਸ਼ਟੀ ਨਹੀਂ ਹੋ ਜਾਂਦੀ ਉਦੋਂ ਤੱਕ ਉਹਨਾਂ ਦੇ ਜਿਹੜੇ ਪ੍ਰਤੀਕਰਮ ਵੀ ਉਹ ਵੀ ਆਉਣੇ ਜਿਹੜੇ ਅੱਜ ਤੱਕ ਵਾਜਬ ਨਹੀਂ ਉਦੋਂ ਤੱਕ ਨਹੀਂ ਆਉਣਗੇ। ਤਾਂ ਜਦੋਂ ਇਸਦਾ ਅਫੀਸ਼ੀਅਲੀ ਅਨਾਊਂਸਮੈਂਟ ਹੋਏਗੀ ਉਸ ਤੋਂ ਬਾਅਦ ਵਾਜਬ ਹੈ ਕਿ ਉਹਨਾਂ ਦੇ ਜਿਹੜੇ ਪ੍ਰਤੀਕਰਮ ਵੀ ਆਉਣੇ ਸਾਹਮਣੇ ਸ਼ੁਰੂ ਹੋ ਜਾਣਗੇ। ਤਾਂ ਹੁਣ ਪੰਜਾਬ ਦੇ ਵਿੱਚ ਇੱਕ ਨਵਾਂ ਜਿਹੜਾ ਗੱਠਜੋੜ ਸ਼ੁਰੂ ਹੋ ਗਿਆ। ਇਸ ਤੋਂ ਪਹਿਲਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਅਤੇ ਬਸਪਾ ਦੇ ਵੱਲੋਂ ਗੱਠਜੋੜ ਕੀਤਾ ਗਿਆ ਸੀ, ਉਸ ਤੋਂ ਬਾਅਦ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਬੀਜੇਪੀ ਦੇ ਨਾਲ ਗੱਠਜੋੜ ਦਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਉਸਦੇ ਵਿੱਚ ਹਲੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਵੀ ਸ਼ਾਮਲ ਹੋ ਸਕਦਾ ਹੈ, ਜੋ ਜਾਣਕਾਰੀ ਸਾਡੇ ਤੱਕ ਪਹੁੰਚ ਰਹੀ ਹੈ। ਤੇ ਹੁਣ ਇੱਕ ਹੋਰ ਗੱਠਜੋੜ ਪੰਜਾਬ ਦੇ ਵਿੱਚ ਹੋ ਗਿਆ 2022 ਦੀਆਂ ਚੋਣਾਂ ਤੋਂ ਠੀਕ ਪਹਿਲਾਂ। ਕਿਸਾਨ ਆਗੂ ਅਤੇ ਆਮ ਆਦਮੀ ਪਾਰਟੀ ਮਿਲ ਕੇ 2022 ਦੇ ਵਿੱਚ ਚੋਣਾਂ ਲੜਨਗੇ। ਦੱਸਿਆ ਜਾ ਰਿਹਾ ਹੈ ਕਿ 30 ਤੋਂ 35 ਸੀਟਾਂ ਦੇ ਉੱਪਰ ਇਹਨਾਂ ਦੇ ਵਿਚਕਾਰ ਸਹਿਮਤੀ ਬਣੀ ਹੈ। 30 ਤੋਂ 35 ਸੀਟਾਂ ਦੇ ਉੱਪਰ ਕਿਸਾਨ ਆਗੂ ਚੋਣ ਲੜਨਗੇ ਤੇ ਬਾਕੀ ਸੀਟਾਂ ਦੇ ਉੱਪਰ ਆਮ ਆਦਮੀ ਪਾਰਟੀ ਆਪਣੇ ਉਮੀਦਵਾਰ ਜਿਹੜੇ 2022 ਦੀਆਂ ਚੋਣਾਂ ਦੇ ਲਈ ਉਤਾਰ ਦੇਵੇਗੀ। ਤਾਂ ਦੇਖਣਾ ਹੋਵੇਗਾ ਕਿ ਕਿੰਨਾ ਕੁ ਇਹ ਜਿਹੜਾ ਸਮਝੌਤਾ ਇਹਨਾਂ ਦੇ ਵੱਲੋਂ ਕੀਤਾ ਗਿਆ 2022 ਦੇ ਵਿੱਚ ਕਿੰਨਾ ਕੁ ਕਾਰਗਰ ਰਹਿੰਦਾ, ਕਿ ਇਹ ਮਿਲ ਕੇ ਜੇਕਰ ਚੋਣ ਮੈਦਾਨ ਦੇ ਵਿੱਚ ਵਾਕਿਆ ਹੀ ਉਤਰ ਰਹੇ ਨੇ ਤਾਂ ਕਿ 2022 ਦੇ ਵਿੱਚ ਸੱਤਾ ਤੱਕ ਇਹ ਪਹੁੰਚ ਸਕਣਗੇ ਜਾਂ ਨਹੀਂ। ਤੇ ਨਾਲ ਹੀ ਹੁਣ ਦੇਖਣਾ ਇਹ ਵੀ ਹੋਵੇਗਾ ਕਿ ਜੇਕਰ ਇਹ ਸਮਝੌਤਾ ਹੋਇਆ ਤਾਂ ਇਹਨਾਂ ਦੋਨਾਂ ਦੇ ਵਿੱਚੋਂ ਮੁੱਖ ਮੰਤਰੀ ਦਾ ਚਿਹਰਾ ਉਹ ਕੌਣ ਹੋਵੇਗਾ, ਕੀ ਕਿਸਾਨਾਂ ਦਾ ਹੋਵੇਗਾ ਮੁੱਖ ਮੰਤਰੀ ਦਾ ਚਿਹਰਾ ਜਾਂ ਫਿਰ ਆਮ ਆਦਮੀ ਪਾਰਟੀ ਦਾ, ਕਿਉਂਕਿ ਆਮ ਆਦਮੀ ਪਾਰਟੀ ਵੀ ਲਗਾਤਾਰ ਸੀਐਮ ਚਿਹਰੇ ਦਾ ਭਾਲ ਸੀਐਮ ਚਿਹਰੇ ਦੀ ਭਾਲ ਕਰ ਰਹੀ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਦੇ ਵੱਲੋਂ ਇਹ ਤਸਵੀਰ ਸਾਫ਼ ਕੀਤੀ ਗਈ ਸੀ ਕਿ ਇੱਕ ਸਿੱਖ ਚਿਹਰਾ ਹੀ ਜਿਹੜਾ ਉਹ ਪੰਜਾਬ ਦਾ ਮੁੱਖ ਮੰਤਰੀ ਦਾ ਚਿਹਰਾ ਆਮ ਆਦਮੀ ਪਾਰਟੀ ਦਾ ਹੋਏਗਾ। ਤਾਂ ਲਗਾਤਾਰ ਭਗਵੰਤ ਮਾਨ ਨੂੰ ਲੈ ਕੇ ਵੀ ਲਗਾਤਾਰ ਆਮ ਆਦਮੀ ਪਾਰਟੀ ਨੂੰ ਘੇਰਿਆ ਜਾਂਦਾ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਦਾ ਨਾਮ ਮੁੱਖ ਮੰਤਰੀ ਦੇ ਚਿਹਰੇ ਵਜੋਂ ਕਿਉਂ ਨਹੀਂ ਐਲਾਨ ਦੇ, ਕਿਉਂਕਿ ਪੰਜਾਬ ਪ੍ਰਧਾਨ ਨੇ ਆਮ ਆਦਮੀ ਪਾਰਟੀ ਤੇ ਲਗਾਤਾਰ ਸਵਾਲ ਆਮ ਆਦਮੀ ਪਾਰਟੀ ਨੂੰ ਲਗਾਤਾਰ ਕੀਤਾ ਜਾਂਦਾ ਹੈ। ਪਰ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਕਹਿ ਕੇ ਕਿਨਾਰਾ ਕਰ ਲਿੱਤਾ ਜਾਂਦਾ ਹੈ ਕਿ ਬਹੁਤ ਜਲਦ ਅਸੀਂ ਸੀਐਮ ਚਿਹਰੇ ਦਾ ਅਨਾਊਂਸਮੈਂਟ ਜਿਹੜਾ ਕਰ ਦੇਵਾਂਗੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਵਿੱਚੋਂ ਮੁੱਖ ਮੰਤਰੀ ਦਾ ਚਿਹਰਾ ਕਿਹੜੀ ਪਾਰਟੀ ਦਾ ਹੋਵੇਗਾ, ਕੀ ਕਿਸਾਨ ਆਗੂਆਂ ਦੇ ਵਿੱਚੋਂ ਕੋਈ ਮੁੱਖ ਮੰਤਰੀ ਦਾ ਚਿਹਰਾ ਹੋਵੇਗਾ ਜਾਂ ਫਿਰ ਆਮ ਆਦਮੀ ਪਾਰਟੀ ਦੇ ਵਿੱਚੋਂ। ਜੇਕਰ ਆਮ ਆਦਮੀ ਪਾਰਟੀ ਦੇ ਵਿੱਚੋਂ ਹੋਏਗਾ ਤਾਂ ਫਿਰ ਉਹੀ ਸਵਾਲ ਖੜਾ ਹੁੰਦਾ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚੋਂ ਕੌਣ ਹੋਏਗਾ ਮੁੱਖ ਮੰਤਰੀ ਦਾ ਚਿਹਰਾ 2022 ਦੀਆਂ ਚੋਣਾਂ ਦੇ ਲਈ। ਤਾਂ ਸਵਾਲ ਹੁਣ ਬੜੇ ਸਾਰੇ ਖੜੇ ਹੋ ਰਹੇ ਨੇ ਇਸ ਖਬਰ ਤੋਂ ਬਾਅਦ। ਤਾਂ ਦੇਖਣਾ ਹੋਵੇਗਾ ਕਿ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਸਾਡੇ ਤੱਕ ਜਾਣਕਾਰੀ ਪਹੁੰਚ ਰਹੀ ਹੈ ਇਸਦਾ ਅਫੀਸ਼ੀਅਲ ਅਨਾਊਂਸਮੈਂਟ ਕਦੋਂ ਤੱਕ ਹੁੰਦੀ ਹੈ। ਤਾਂ ਦੇਖਣਾ ਹੋਵੇਗਾ ਕਿ ਹੁਣ ਜੇਕਰ ਵਾਕਈ ਹੀ ਕਿਸਾਨ ਆਗੂ ਅਤੇ ਆਮ ਆਦਮੀ ਪਾਰਟੀ ਮਿਲ ਕੇ ਚੋਣ ਲੜਦੀ ਹੈ ਤਾਂ ਕੀ 2022 ਦੇ ਵਿੱਚ ਇਹ ਮਿਲ ਕੇ ਸਰਕਾਰ ਬਣਾ ਸਕਣਗੇ ਜਾਂ ਨਹੀਂ। ਅਤੇ ਨਾਲ ਹੀ ਦੇਖਣਾ ਇਹ ਵੀ ਹੋਵੇਗਾ ਕਿ ਹੁਣ ਕਿਹੜੇ ਕਿਹੜੇ ਕਿਸਾਨ ਆਗੂ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਚੋਣ ਲੜਦੇ ਨੇ, ਕਿਉਂਕਿ ਇਸ ਚੋਣਾਂ ਲੜਨ ਲੈ ਕੇ ਕਿਸਾਨ ਆਗੂ ਵੀ ਦੋ ਧੜੇ ਹੋਏ ਹੋਏ ਸੀ। ਕੁਝ ਕਿਸਾਨ ਆਗੂ ਕਹਿੰਦੇ ਸੀ ਕਿ ਅਸੀਂ ਚੋਣਾਂ ਨਹੀਂ ਲੜਨੀਆਂ, ਤਾਂ ਕਈਆਂ ਦੇ ਵੱਲੋਂ ਖੁੱਲ ਕੇ ਇੱਛਾ ਜਿਤਾਈ ਗਈ ਸੀ। ਤਾਂ ਖੈਰ ਹੁਣ ਆਉਣ ਵਾਲਾ ਸਮੇਂ ਦੇ ਵਿੱਚ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣਗੇ। ਤੁਸੀਂ ਜੁੜੇ ਰਹੋ ਰੋਜ਼ਾਨਾ ਟਾਈਮ ਦੇ ਨਾਲ। ਫਿਲਹਾਲ ਵੇਲੇ ਦਿਓ ਇਜਾਜ਼ਤ, ਧੰਨਵਾਦ।